15 रुपए वाले कुलचे के साथ भी अमूल का बटर देते हैं सर, उसको सिर्फ चोपड़ के देंगे। एक गोभी वाला जी, हाँ जी, ये मिक्स कुलचा है जी। ओके, हाँ जी। तो गुरिंदर भाई, आपकी अमृतसर की सैर चल रही है, लेकिन अब मैं आपको एक ऐसी जगह पर लेके आया हूँ जो मेरी तो फेवरेट है ही, और खाने के बाद आपकी भी फेवरेट होगी। मैंने लग रहा है वही जगह से लेके आया हूँ। बिल्कुल भाई साहब, देखिए अमृतसर में जब भी आप आओ ना, तो एक चीज हमेशा खानी बनती है, वो होता है अमृतसरी कुलचा। और आज इस जगह पर मैं लेके आया हूँ, कैमरा घुमाइए, ये है भाई साहब अमृतसर में, ये हकीमा वाले गेट के अंदर चला रहे हैं दाल रोटी ढाबा, जहां पर आपको मिलता है मात्र 15 रुपए में आटे वाला कुलचा। मतलब अमूनन जितनी भी दुकान से गुरिंदर भाई आप कुलचा खाओगे, उसमें मैदा होता है, मैदा होता है, लेकिन ये भाई साहब कुलचा जो बनाते हैं आटे वाला कुलचा, क्या मतलब 15 रुपए से इसकी स्टार्टिंग है। अगर आप उसके ऊपर बटर लगाते हैं, एक्स्ट्रा कुलचा लेते हैं, तो वो आपके ऊपर डिपेंड करता है। भाई साहब से आप बातचीत कीजिए जी। ਪਹਿਲਾ ਗੱਲ ਇਹ ਹੈ ਕਿ 15 ਰੁਪਏ ਵਿੱਚ ਵਾਰਾ ਕਿੱਦਾਂ ਖਾ ਜਾਂਦੇ? ਉਸ ਪਰਮਾਤਮਾ ਦੀ ਕਿਰਪਾ ਨਾਲ ਸਭ ਕੁਛ ਵਾਰਾ ਖਾਂਦੇ। ਜੇ ਤੁਸੀਂ ਚੰਗੀ ਨੀਤ ਨਾਲ ਚੰਗੇ ਤਰੀਕੇ ਨਾਲ ਲੋਕਾਂ ਦੀ ਸੇਵਾ, ਉਵੇਂ ਤਾਂ ਅਸੀਂ ਲੰਗਰ ਲਾਉਂਦੇ ਹਾਂ। ਹਾਂਜੀ, ਠੀਕ ਹੈ। ਅਤੇ ਅਸੀਂ ਆਪਣਾ ਚਾਹੁੰਦੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਲੋਕ ਸਾਡੇ ਨਾਲ ਜੁੜੇ ਰਹਿਣ। ਬਿਲਕੁਲ, ਠੀਕ ਹੈ। ਅਸੀਂ ਆਪਣਾ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਰੱਖਣਾ ਚਾਹੁੰਦੇ ਹਾਂ, ਪਲੱਸ ਮੇਰਾ ਮੇਨ ਮੋਟਿਵ ਲੋਕਾਂ ਦੀ ਸਿਹਤ ਕਨੀ ਧਿਆਨ ਦੇਣਾ ਹੈ। ਅੱਛਾ ਜੀ, ਠੀਕ ਹੈ ਜੀ। ਲੋਕਾਂ ਦੀ ਸਿਹਤ, ਲੋਕ ਮੈਦਾ ਘੱਟ ਖਾਣ, ਆਟੇ ਵੱਲ ਜ਼ਿਆਦਾ ਤਵੱਜੋ ਦੇਣ, ਵੀ ਹੈਲਦੀ ਫੂਡ ਖਾਣ, ਵੀ ਚੰਗਾ ਖਾਣਾ ਖਾਣ। ਅਤੇ ਇਸ ਚੀਜ਼ ਇਸ ਕਰਕੇ ਮੈਂ ਇੱਕ ਛੋਟਾ ਉਪਰਾਲਾ ਕੀਤਾ ਹੈ ਕਿ ਮੈਂ 15 ਵਾਲਾ ਕੁਲਚਾ ਚਾਲੂ ਕਰਕੇ ਲੋਕਾਂ ਨੂੰ ਆਪਣੇ ਵੱਲ ਥੋੜ੍ਹਾ ਜਿਹਾ ਤਵੱਜੋ ਦੇਵਾਂ ਕਿ ਆਟੇ ਵਾਲੇ ਕੁਲਚੇ ਦੇ ਸਵਾਦ ਵੇਖਣ ਕਿ ਆਟੇ ਵਾਲੇ ਕੁਲਚੇ ਅਤੇ ਮੈਦੇ ਵਾਲੇ ਕੁਲਚੇ 'ਚ ਕੀ ਫਰਕ ਹੈ। ਹੈਗਾ ਕੁਛ ਫਿਰ? ਬਿਲਕੁਲ ਫਰਕ ਹੈਗਾ ਜੀ। ਆਟੇ ਵਾਲਾ ਕੁਲਚਾ ਜਿਹੜਾ ਉਹ ਤੁਸੀਂ ਇੱਕ ਦੀ ਜਗ੍ਹਾ ਦੋ ਖਾਓਗੇ, ਤੁਹਾਨੂੰ ਕੋਈ ਭਾਰੀਪਨ ਮਹਿਸੂਸ ਨਹੀਂ ਹੋਏਗਾ। ਅੱਛਾ ਜੀ। ਮੈਦੇ ਦਾ ਕੁਲਚਾ ਇੱਕ ਵੱਡਾ ਤੁਸੀਂ ਖਾਓਗੇ ਤਾਂ ਉਹ ਤੁਹਾਨੂੰ ਐਂ ਲੱਗੇਗਾ, ਪਤਾ ਨਹੀਂ ਮੈਂ ਸਵੇਰੇ ਖਾ ਲਿਆ ਅਤੇ ਤੁਹਾਨੂੰ 3-4 ਵਜੇ ਤੱਕ ਭੁੱਖੇ ਨਹੀਂ ਲੱਗਣੇ, ਉਹ ਐਡਾ ਭਾਰਾ ਹੁੰਦਾ ਕੁਲਚਾ। ਸਵਾਦ ਵਿੱਚ ਵੀ ਕੋਈ ਫਰਕ ਪੈਂਦਾ? ਸਵਾਦ 'ਚ ਕੋਈ ਫਰਕ ਨਹੀਂ, ਸਵਾਦ ਸੇਮ ਹੈ। ਅੱਛਾ ਜੀ। ਆਟੇ ਦਾ ਕੁਲਚਾ ਜਿਹੜਾ ਉਸ ਤਰ੍ਹਾਂ ਹੀ ਕ੍ਰਿਸਪੀ ਹੈ ਜਿਸ ਤਰ੍ਹਾਂ ਮੈਦੇ ਦਾ। ਮੈਦੇ ਦਾ ਕੁਲਚਾ ਰਬੜ ਹੋ ਜਾਂਦਾ, ਆਟੇ ਦਾ ਕੁਲਚਾ ਰਬੜ ਕੋਈ ਨਹੀਂ ਹੋਣਾ। ਬਿਲਕੁਲ, ਮੈਦਾ ਜਿਹੜਾ 36 ਘੰਟੇ ਪੇਟ 'ਚ ਗਲਦਾ ਨਹੀਂ। ਤੋ ਭਾਈ ਸਾਹਿਬ ਚਨੇ ਚੈੱਕ ਕਰ ਸਕਦੇ ਹੋ ਯਾਰ, ਇਨਕੇ ਚਨੇ ਨਾ ਕੋਈ ਤੜਕਾ ਨਹੀਂ ਲੱਗਤਾ, ਮਾਤਰ ਉਬਾਲ ਕੇ ਇਸਮੇ ਮਸਾਲੇ ਡਾਲ ਕੇ ਤਿਆਰ ਕਰਤੇ ਹੈ। तो यार नान चेक कर सकते हो भाई साहब, क्या ही अल्टीमेट लुक है। और इधर कुजे में इनकी चटनी है भाई साहब, चेक कराइए ज़रा। और इधर कुजे में इनकी चटनी है, कुजे में ठंडी रहती है इसलिए ये कुजे में बनाते हैं, मैं कुजे में जरूर रखते हैं। एक मोटी जी गल मैं दसदा कि असी घरे आटे की रोटी क्यों खाने, मैदे की क्यों नहीं खाते? क्योंकि मतलब पच जाए। हाँ, मैदा क्यों नहीं खाते घरे, क्यों नहीं मैदा खाते घरे? जी घर रोटी बनाते हैं वो मैदे की क्यों नहीं बनाते, आटे की क्यों? ਸਾਡੇ ਵੱਡੇ ਬਜ਼ੁਰਗ ਆਟੇ ਨੂੰ ਹੀ ਕਿਉਂ ਪ੍ਰੈਫਰ ਜ਼ਿਆਦਾ ਕਰਦੇ ਸੀਗੇ? ਇਸੇ ਚੀਜ਼ ਲਈ ਮੈਂ ਇਸ ਚੀਜ਼ ਨੂੰ ਧਿਆਨ ਰੱਖਦੇ ਹੋਏ ਅਸੀਂ ਆਟੇ ਦੇ ਕੁਲਚੇ ਦਾ ਕਨਸੈਪਟ ਚਾਲੂ ਕੀਤਾ, ਤਾਂ ਕਿ ਲੋਕ 15 ਵਾਲਾ ਕੁਲਚਾ ਸੁਣ ਕੇ ਇੱਕ ਵਾਰੀ ਆਟੇ ਵਾਲਾ ਕੁਲਚਾ ਟਰਾਈ ਜ਼ਰੂਰ ਕਰਨ। ਅੱਛਾ, ਮਤਲਬ ਇਹਦੇ ਵਿੱਚ ਇਨੀਸ਼ੀਏਟਿਵ ਇਹੀ ਰੱਖਿਆ ਕਿ 15 ਰੁਪਏ ਤੁਸੀਂ ਲੋਕਾਂ ਨੂੰ ਲਾਲਚ ਦਿੱਤੀ, ਪਰ ਇੱਕ ਜੋੜਨ ਕਰਕੇ ਲੋਕਾਂ ਦੀ ਸਿਹਤ ਕਰਕੇ ਲਾਲਚ ਦਿੱਤਾ, ਲੋਕਾਂ ਨੂੰ ਆਪਣੀ ਸਿਹਤ ਬਾਰੇ ਸੋਚਣ ਦਾ ਲਾਲਚ ਦਿੱਤਾ। ਕੀ ਬਾਤ ਹੈ ਜੀ, ਕਿ ਆਪ ਲੋਕ ਆਪਣੀ ਸਿਹਤ ਬਾਰੇ ਥੋੜ੍ਹਾ ਸੋਚਣ, किसी ना किसी तरीके का सोचन कि इनके कुलचे में लेयर रहती है, आटे वाले कुलचे में भी लेयर रहती है। और इधर जो स्टफिंग है देखो, बीट रूट, गाजर, मिर्ची और इधर गोभी और नाल इधर है अदरक। ये आलू वाली स्टफिंग है, ये गोभी वाली और ये मिक्स वाली, चेक कीजिए। और इधर आटे के पेड़े में इसको भर के मतलब स्टफ किया जाता है। 15 रुपए के कुलचे के असी जिमें साड़ी वड्डे कुलचे के फीलिंग है, 20-30-40 वाले कुलचे सेम फीलिंग उही है, कोई वो किसी तरह का क्वालिटी कंप्रोमाइज नहीं है। जेड़ा बस फर्क यह है कि वो सिर्फ सिंपल चोपड़ के है, छोटा साइज का है, ठीक है जी। एक तो भाई साहब ये कितने वाला है? ये 20 वाला है, ये 15 वाला। अच्छा, ये 20 वाले का साइज थोड़ा बड़ा है और 15 वाले का थोड़ा सा छोटा रहेगा, और जैसा प्राइस है वैसा इसका मतलब साइज रहेगा। बढ़िया बात। 15 वाला बेसिक कुलचा है, जेड़ा छोटा कुलचा, बाकी उस तो बाद 20 वाला कुलचा है, 30 वाला कुलचा है, 40 वाला कुलचा है। नाल चने दे? बिल्कुल, चने बिल्कुल असी दे रहे हैं, नाल चटनी दे रहे हैं, सब कुछ दे रहे हैं। ना सेम वही साडा जिवें कुलचे दे नाल सब कुछ मिलता है, वो देने हैं। एक बात तो इसको मतलब बेलने से बेल के उसके बाद इसको हाथ से बेला जाता है और उसके ऊपर आगे कस्तूरी मेथी। चने कितना बनाने? चने सर बॉयल करके बनाई दिया, प्रॉपर तरीके ना। तड़का लाने? तड़का नहीं लाते, जो प्रॉपर मसाले पेंदे ने वो असी मसाले ऐड ऑन करी देने। असी मूलियां दी ते पुदीने दी चटनी दे रहे हैं, तो ओनियन पुदीना
ਤੇ ਚਿਕੰਦਰ ਵਗੈਰਾ ਐਡ ਆਨ ਕਰੀਦਾ ਤਾਂ ਕਿ ਉਹਨੂੰ ਨੈਚੁਰਲ ਕਲਰ ਦੇਈਏ, ਕੋਈ ਆਰਟੀਫਿਸ਼ੀਅਲ ਕਲਰ ਨਹੀਂ ਦਿੰਦੇ ਅਸੀਂ ਉਹਦੇ 'ਚ। ਆਪ ਗਰਮਾ ਗਰਮ ਕੁਲਚੇ ਜੋ ਮੈਂ ਸਿੱਖ ਰਿਹਾ ਇਸ ਬੱਠੀ ਮੈਂ, ਸੋ ਬੈਕ ਟੂ ਬੈਕ ਹਮਾਰੇ ਕੁਲਚੇ ਬਾਹਰ ਨਿਕਲ ਰਹੇ ਹੈ, ਦੇਖੀ ਯਾਰ ਬੱਠੀ ਮੈਂ ਸੇ। ਔਰ ਆਟੇ ਵਾਲਾ ਕੁਲਚਾ ਹੈ, ਦਿਖਨੇ ਮੈਂ ਐਸਾ ਲੱਗ ਨਹੀਂ ਰਿਹਾ ਕਿ ਆਟੇ ਸੇ ਬਣਾ ਹੈ, ਬਿਲਕੁਲ ਇੱਕਦਮ ਕ੍ਰਿਸਪੀ ਦਿਖ ਰਿਹਾ ਹੈ। ਕਸਤੂਰੀ ਮੇਥੀ ਜੋ ਉੱਪਰ ਲਗਾ ਕੇ ਦੀ ਹੈ, ਪ੍ਰੈਜੈਂਟੇਸ਼ਨ ਕੀ ਹੈ, ਮਤਲਬ ਅਲਟੀਮੇਟ ਲੱਗ ਰਹੇ ਹੈ ਯਾਰ। ਤੇ 15 ਰੁਪਏ ਦੇ ਵਿੱਚ ਦੇ ਰਹੇ ਹੋ ਮਿਕਸ ਕੀ ਹੈ? ਉਹ ਆਲੂ ਵਾਲਾ ਕੁਲਚਾ, ਅਸੀਂ ਫਿਰ ਵੀ ਉਹਦੇ ਵਿੱਚ ਥੋੜਾ ਬਹੁਤ ਬੀਨਸ, ਗਾਜਰ, ਸ਼ਿਮਲਾ, ਪਿਆਜ਼, ਜੋ ਵੀ ਮਤਲਬ ਥੋੜਾ ਬਹੁਤ ਕਸਟਮਰ ਦੀ ਡਿਮਾਂਡ ਦੇ ਸਾਹਮਣੇ ਐਡ ਆਨ ਕਰੀਦਾ ਕਿ ਆਪਣੀ ਆਪਣੀ ਕੁਆਲਿਟੀ ਵੀ ਬਣਾ ਕੇ ਰੱਖਿਆ ਇੱਕ। ਤੋ ਭਾਈ ਸਾਹਿਬ ਹਮਾਰੀ ਪਲੇਟ ਲੱਗਣੇ ਜਾ ਰਹੀ ਹੈ, ਚੈੱਕ ਕੀਜੀਏ ਇਸਮੇ ਚਨੇ ਆ ਗਏ ਜੋ ਵਿਦਆਊਟ ਤੜਕੇ ਵਾਲੇ ਚਨੇ ਹੈ, ਔਰ ਕੁੰਜੇ ਵਾਲੇ ਕੁੰਜੇ ਸੇ ਇਹਨਾਂ ਨੇ ਚਟਨੀ ਨਿਕਾਲੀ ਹੈ ਔਰ ਪਲੇਟ ਮੇਂ ਡਾਲ ਦੀ ਗਈ ਹੈ। ਔਰ ਯੇ ਮੱਖਣ ਅਮੁਲ ਕਾ ਦੇਤੇ ਹੈਂ ਯਾਰ। ਇਹ ਗੋਭੀ ਵਾਲਾ ਜੀ। ਹਾਂਜੀ। ਯੇ ਮਿਕਸ ਕੁਲਚਾ ਹੈ ਜੀ। ਓਕੇ। ਹਾਂਜੀ। ਇਹ ਪਲੇਨ ਆਲੂ ਵਾਲਾ ਕੁਲਚਾ ਜੀ। ਆਪਕੋ ਕੈਸੇ ਪਤਾ ਚਲ ਜਾਤਾ ਹੈ ਕੌਨ ਸਾ ਕੌਨ ਸਾ ਹੈ? ਨਿਸ਼ਾਨੀ ਰੱਖੀ ਹੁੰਦੀ ਹੈ ਵੀ ਫਿਲਿੰਗ ਦੀ। ਹੁਣ ਇਹ ਗੋਭੀ ਵਾਲਾ ਜਿਹੜਾ ਕੁਲਚਾ ਲੰਬੇ ਲੰਬੇ ਦਾ ਚਲਾਇਆ ਹੋਇਆ ਜੀ। ਅੱਛਾ ਜੀ। ਠੀਕ ਹੈ ਜੀ। ਇਹ ਮਿਕਸ ਕੁਲਚਾ ਹੈ, ਨਜ਼ਰ ਆ ਰਿਹਾ ਕਿ ਇਹਦੇ ਵਿੱਚ ਮਿਕਸ ਦੀ ਫਿਲਿੰਗ ਹੈਗੀ ਹੈ, ਗਾਜਰ ਹੈਗੀ ਹੈ, ਸ਼ਿਮਲਾ ਹੈਗੀ ਹੈ, ਬੀਨਸ ਹੈਗੀ ਹੈ, ਚਿਕੰਦਰ ਹੈਗੀ ਹੈ। ਠੀਕ ਹੈ ਜੀ। ਇਹ ਸਾਰਾ ਤੇ ਆਏ ਆਲੂ ਵਾਲਾ ਕੁਲਚਾ ਹੈ ਜਿਹਦੇ ਉੱਤੇ ਕਸਤੂਰੀ ਮੇਥੀ ਜ਼ਿਆਦਾ ਲਗਾਈ ਹੈ। ਹਾਂਜੀ ਹਾਂਜੀ। ਓਏ ਹੋਏ ਹੋਏ, ਬਹੁਤ ਕਮਾਲ ਲੱਗ ਰਿਹਾ। ਤੇ ਇੱਕ ਛੋਟਾ ਕੁਲਚਾ ਵੀ ਐਡ ਆਨ ਕਰਾਇਆ ਮੈਂ ਤਾਂ। ਓ ਭਾਈ ਸਾਹਿਬ, ਅਲਟੀਮੇਟ। ਇਹ ਬੇਬੀ ਕੁਲਚਾ ਹੈ, ਬੇਬੀ ਕਹਿ ਸਕਤੇ ਇਸਕੋ? ਬਿਲਕੁਲ, ਬੇਬੀ ਕੁਲਚਾ ਵੀ ਕਹਿ ਸਕਤੇ ਸਰ। ਤੋ ਭਾਈ ਸਾਹਿਬ, 15 ਰੁਪਏ ਕਾ ਕੁਲਚਾ ਹੈ ਯੇ, ਔਰ ਇਸਕੇ ਸਾਥ ਜੇ ਦੇਖੋ ਚਨੇ ਦਿਏ ਗਏ ਹੈ ਔਰ ਚਟਨੀ ਦੀ ਗਈ ਹੈ ਔਰ ਚਨੇ ਮੇਂ ਕੋਈ ਤੜਕਾ ਨਹੀਂ ਹੈ ਔਰ ਕੁਲਚੇ ਮੇਂ ਯਾਰ ਅਲਟੀਮੇਟ ਪ੍ਰੈਜੈਂਟੇਸ਼ਨ ਕੀ ਹੈ, ਮਤਲਬ ਕਸਤੂਰੀ ਮੇਥੀ ਲਗਾਈ ਹੈ ਔਰ ਉਸਕੇ ਉੱਪਰ ਇਸਨੇ ਆਪਣੇ ਮਸਾਲੇ ਲਗਾਏ ਹੈ, ਕ੍ਰਿਸਪੀ ਨੈਕਸਟ ਨੈਕਸਟ ਲੈਵਲ ਕੀ ਯਾਰ। ਓ ਭਾਈ ਸਾਹਿਬ, ਕਿਆ ਹੀ ਕਹੂੰ। ਔਰ ਸਟਫਿੰਗ ਦੇਖੋ ਯਾਰ, ਬੀਟਰੂਟ ਪਾਈ ਹੋਈ ਹੈ ਸਟਫਿੰਗ ਮੇਂ ਵੀ ਯਾਰ। ਆਲੂ ਕੀ ਸਟਫਿੰਗ ਤੋਂ ਮੇਨ ਰਹੇਗੀ, ਭਾਅ ਜੀ ਨੇ ਬੋਲਾ ਤਾਂ ਬੀਚ ਮੇਂ ਥੋੜੀ ਬਹੁਤ ਹਮ ਵੈਜੀਟੇਬਲਸ ਵੀ ਡਾਲਤੇ ਹੈਂ, ਮਤਲਬ ਅਲਟੀਮੇਟ ਉਸ ਉੱਪਰ ਸੇ ਵੀ ਉੱਪਰ। ਇਧਰ ਔਰ ਵੀ ਕੁਲਚੇ ਜੋ ਹਮਨੇ ਕਰਾਏ ਹੈ, ਜੋ ਇੱਕ 20 ਰੁਪਏ ਕਾ, 30 ਰੁਪਏ ਕਾ, ਆਪ ਉਹ ਵੀ ਟਰਾਈ ਕਰ ਸਕਤੇ ਹੈ। ਔਰ ਪਹਿਲੇ ਤਾਂ ਇਸਕੋ ਟਰਾਈ ਕਰਤੇ ਹੈ, ਯੇ ਦੇਖੇ। ਸੋ ਕੁਲਚੇ ਮੇਂ ਕਰੰਚੀਨੈਸ ਪੂਰਾ ਹੈ ਔਰ ਮਾਤਰ ਥੋੜਾ ਸਾ ਫਰਕ ਰਹੇਗਾ, ਮਤਲਬ ਨਾਨ ਸੇ, ਨਾਨ ਥੋੜਾ ਸ਼ਾਇਦ ਜ਼ਿਆਦਾ ਔਰ ਕ੍ਰਿਸਪੀ ਹੋ ਸਕਦਾ ਥਾ ਯੇ। ਔਰ ਚਨੇ ਕਾ ਮੈਂ ਬਤਾਨਾ ਚਾਹੂੰਗਾ, ਯੇ ਚਨੇ ਮੇਂ ਨਾ ਕੋਈ ਮਸਾਲਾ ਨਹੀਂ ਡਾਲਾ ਗਿਆ ਜ਼ਿਆਦਾ, ਮਤਲਬ ਮਾਇਲਡ ਸਾ ਟੇਸਟ ਰਹੇਗਾ ਔਰ ਚਟਨੀ ਕਾ ਥੋੜਾ ਜਿਹਾ ਜ਼ਾਇਕਾ ਰਹੇਗਾ ਨਾ ਆਪਕੋ ਇਸਮੇਂ, ਖੱਟਾਪਨ ਜੋ ਆਏਗਾ ਇਸਕਾ ਅਲਟੀਮੇਟ। ਔਰ ਕੁਲਚੇ ਯਾਰ ਇੱਕ ਵਾਰ ਆਪਕੋ ਖੋਲ ਕੇ ਦਿਖਾਉਣਾ ਚਾਹੂੰਗਾ, ਆਹ ਦੇਖੋ ਕੁਲਚਾ ਆਪਕੋ ਮੈਂ ਤਾਂ ਖੋਲ ਕੇ ਦਿਖਾ ਰਹਾ ਹੂੰ, ਇਸਮੇਂ ਮਤਲਬ ਵੈਜੀਟੇਬਲ ਔਰ ਆਲੂ ਕੀ ਸਟਫਿੰਗ ਹੈ ਪੂਰੀ ਪੂਰੀ। 15 ਰੁਪਏ ਮੇਂ ਇਤਨਾ ਕੁਛ ਮਿਲ ਰਿਹਾ ਹੈ, ਮੁਝੇ ਨਹੀਂ ਲੱਗਤਾ ਕਹੀਂ ਔਰ ਸੇ ਮਿਲੇਗਾ। ਮੇਰਾ ਜਿਹੜਾ ਢਾਬਾ ਹੈ ਦਾਲ ਰੋਟੀ ਢਾਬਾ ਹੈ, ਹਕੀਮਾ ਗੇਟ ਹੈ, ਮੇਰਾ ਮੋਬਾਈਲ ਨੰਬਰ 9876201488, ਮੋਬਾਈਲ ਨੰਬਰ 9876201488। ਇੱਥੇ ਤਾਂ ਮੇਲਾ ਲੱਗਾ ਹੋਇਆ।